ਲੋ ਜੀ, ਬਾਬਾ ਮੁਹੰਮਦ ਯੂਨਸ ਜਿਹੜੇ ਨੇ, ਇਹਨਾਂ ਨੂੰ ਹੀਰ ਵਾਰਿਸ ਸ਼ਾਹ ਬਹੁਤ ਚੰਗੀ ਤਰ੍ਹਾਂ ਯਾਦ ਹੈ। ਆਓ ਇਹਨਾਂ ਕੋਲ ਸੁਣਨੇ ਆ ਇਹਨਾਂ ਦੀ ਪਸੰਦ ਦੇ ਕੁਝ ਸ਼ੇਰ ਹੀਰ ਵਾਰਿਸ ਸ਼ਾਹ ਦੇ। ਜੀ, ਜਾਂਦਾ ਆਉਂਦੀ ਵੇਖ ਕੇ ਖੇੜਿਆਂ ਦੀ, ਰਾਂਝਾ ਬੁੱਝ ਕੇ ਵਾਂਗ ਕਬਾਬ ਹੋਇਆ, ਖੁਸ਼ੀ ਹੀਰ ਦੀ ਵਿਆਹ ਦੀ ਸਿਜੜੇ ਨੂੰ, ਰਾਂਝਾ ਪੀਤੀਆਂ ਬਾਅਦ ਸ਼ਰਾਬ ਹੋਇਆ। ਅੱਜ ਕੌਣ ਪੁੱਛੇ ਰਾਂਝੇ ਚਾਹ ਕੋਲੋਂ ਕਿਹੜੀ ਹੀਰ ਤੇ ਕਿਹੜਾ ਨਵਾਬ ਹੋਇਆ, ਬਲੀ ਮੌਤ ਆ ਕੇ ਜ਼ਿੰਦਗੀ ਤੂੰ, ਸਾਡਾ ਜੀਵਣਾ ਬਹੁਤ ਅਜ਼ਾਬ ਹੋਇਆ, ਲੋਕ ਆਖਰੇ ਚੂਚਕ ਨੇ ਜ਼ੁਲਮ ਕੀਤਾ, ਮਾਰੇ ਹਾਰ ਨਸੀਬ ਖਰਾਬ ਹੋਇਆ, ਰਾਂਝਾ ਹੀਰ ਪਿੱਛੇ ਮੱਝੀ ਚਾਰਦਾ ਸੀ, ਮਸ਼ਹੂਰ ਸੀ ਵਿੱਚ ਪੰਜਾਬ ਹੋਇਆ। ਵਾਹ ਜੀ ਵਾਹ, ਕਿਆ ਬਾਤ ਹੈ। ਜਦੋਂ ਕੀਤਾ ਸਵਾਲ ਸੀ ਖੇੜਿਆਂ ਨੇ, ਰਾਂਝੇ ਸਮਝਿਆ ਸਾਨੂੰ ਜਵਾਬ ਹੋਇਆ, ਵਾਰਿਸ ਸ਼ਾਹ ਮਲੂਮ ਕਰ ਲੈਣ ਆਪੇ, ਰੋਜ਼ ਆਸ਼ਰ ਦਾ ਜਦੋਂ ਹਿਸਾਬ ਹੋਇਆ। ਉਹ ਤੁਹਾਡੀ ਖੈਰ, ਕਿਆ ਬਾਤ ਹੈ। ਕਰਕੇ ਕੌਲ ਜ਼ਬਾਨ ਤੂੰ ਹਾਰੇ ਹੋਈ, ਤਾਰ ਇਸ਼ਕ ਦੀ ਦਿਲੋਂ ਨਾ ਤੋੜ ਹੀਰੇ, ਪਹਿਲੇ ਨਾਲ ਪਿਆਰ ਮੁਹੱਬਤਾਂ ਗੱਲੀ ਲਾਇਆ, ਪਿੱਛੋਂ ਕੀਤੇ ਹੀ ਮੁੱਖ ਮਰੋੜ ਹੀਰੇ, ਜਾਕ ਦੇ ਕੇ ਬਾਗ ਬਹਿਸ਼ਤ ਵਾਲੀ, ਸਾਨੂੰ ਚੱਲੀ ਏ ਕਲਰਨੀ ਛੋੜ ਹੀਰੇ, ਕਰੀਏ ਸਾਥ ਤੇ ਪਾਰ ਉਤਾਰ ਦੇਈਏ, ਆਵੀਏ ਵਿੱਚ ਨਾ ਸਟੀਏ ਬੋੜ ਹੀਰੇ, ਉਹ ਪੀੜੇ ਵੇਲਣੇ ਵਿੱਚ ਕਮਾਂਦ ਵਾਂਗੂ, ਮੇਰਾ ਚੱਲੀ ਏ ਰਸਾ ਨਚੋੜ ਹੀਰੇ, ਆਪ ਪਰੀ ਬਣ ਕੇ ਉੱਡਣ ਹਾਰ ਹੋਈਏ, ਸਾਨੂੰ ਇਸ਼ਕ ਦਾ ਜਿੰਨ ਚੰਬੋੜ ਹੀਰੇ, ਜਾ ਕੇ ਮਾਨਸੇ ਪਲੰਘ ਵਿਛਾਉਣੇ ਨੂੰ, ਸਾਡੇ ਰੁਣੋ ਕੰਡੜੇ ਰੋੜ ਹੀਰੇ, ਪਹਿਲੇ ਨਾਲ ਪਿਆਰ ਮੁਹੱਬਤਾਂ ਗੱਲੀ ਲਾਇਆ, ਪਿੱਛੋਂ ਕੀਤੇ ਹੀ ਮੁੱਖ ਮਰੋੜ ਹੀਰੇ, ਜਿਵੇਂ ਜਾਕ ਦੇ ਕੇ ਬਾਗ ਬਹਿਸ਼ਤ ਵਾਲੀ, ਨਾ ਆਪ ਚੱਲੀਏ ਡੋਲੜੀ ਵਿੱਚ ਬਹਿ ਕੇ, ਕਰਕੇ ਅਸਾਂ ਦੇ ਨਾਲ ਅਜੋੜ ਹੀਰੇ, ਹੁਣ ਕੀਤੇ ਸੰਕ ਸੰਗੀਆਂ ਦਾ, ਅਵਰ ਰੋਜ਼ ਦੇ ਸੰਗ ਨੂੰ ਤੋੜ ਹੀਰੇ, ਫੜ ਕੇ ਬਹਾਨਾ ਪਾਰ ਉਤਾਰੇ ਹੋਈ, ਨਿਉ ਲਾਲ ਨਾ ਝਾੜੇ ਤੋੜ ਹੀਰੇ, ਹੀਰਾਂ ਵਿੱਚ ਜਾਣ ਦੇ ਲੱਖ ਹੁਸਨ, ਇੱਥੇ ਰਾਂਝਿਆਂ ਦੀ ਨਹੀਂ ਕੋਈ ਥੋੜੀ। ਸੱਚੀ ਗੱਲ, ਬੂਏ ਇਸ਼ਕ ਦਰਬਾਰ ਦੇ ਸਦਾ ਖੁੱਲੇ, ਨਹੀਂ ਆਸ਼ਕਾਂ ਨੂੰ ਕਦੇ ਮੋੜ ਹੀ ਰੇ, ਵਾਰਿਸ ਸ਼ਾਹ ਤੇਰਾ ਸਾਡਾ ਹਸ਼ਰ ਮਿਲੇ, ਅੰਤ ਰੂਹਾਂ ਤੇ ਕਾਲਮਾਂ ਜੋੜੀ। ਮੀਆਂ ਰਾਂਝਿਆ ਉਮਰ ਦੇ ਪੈ ਜਿਹੜੇ, ਦੁੱਖ ਦਰਦ ਮੇਰਾ ਕਿਸ ਵੰਡਣਾ ਹੈ, ਖੇੜਿਆਂ ਨਾਲ ਨਹੀਂ ਆਉਣਾ ਜੋੜ ਮੇਰਾ, ਕਰਕੇ ਜਾਰੜਾ ਸੈਦੜਾ ਫੰਡਣਾ ਹੈ, ਪੰਜ ਪੀਰ ਤੇਰੇ ਮੇਰੇ ਵਿੱਚ ਦਾਮਨ, ਜਿੰਨਾ ਬੰਨ ਕੇ ਸੈਦੜਾ ਫੰਡਣਾ ਹੈ, ਵਾਰਿਸ ਸ਼ਾਹ ਫਕੀਰ ਦਾ ਪਕੜ ਪੱਲਾ, ਜੇ ਟੁੱਟਿਆ ਨੂੰ ਫਿਰ ਗੰਢਣਾ ਹੈ, ਹੀਰੇ ਹਿਕਮਤਾਂ ਨਾਲ ਨਾ ਹੋਣ ਮਿੱਖੇ, ਕਰੀਏ ਯਤਨ ਜੇ ਤੁਮਿਆਂ ਕੌੜਿਆਂ ਨੂੰ, ਉਹ ਪਹਿਲੇ ਕੰਨ ਲਪੇਟ ਕੇ ਨੱਸੀਆਂ ਤੂੰ, ਹਾਸਲ ਕੁਝ ਨਹੀਂ ਪਿੱਛੂ ਦੌੜਿਆਂ ਨੂੰ, ਆਪਣਾ ਆਪ ਸੰਭਾਲੇ ਹੋਈ ਛੱਡ ਜਿਹੜਿਆਂ ਤੇ ਲੰਮੇ ਜੋੜਿਆਂ ਨੂੰ, ਵਾਰਿਸ ਸ਼ਾਹ ਦਾ ਖਾਨਦਾਨੀ ਸੀ, ਖਾਨਦਾਨੀ ਸੀ ਤੁਰਿਆ ਛੱਡ ਜੰਡਿਆਲੇ ਤੇ ਜੋੜਿਆਂ ਨੂੰ। ਵਾਹ ਵਾਹ ਵਾਹ। ਅੱਛਾ ਜੀ, ਅੱਗੇ ਹੁਣ ਫਿਰ ਮੈਂ ਸ਼ੁਰੂ ਕਰਦਾ। ਜੀ ਜੀ, ਸੁਣੋ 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 ਸੁਣੋ, ਅੱਗੇ ਫਿਰ ਮੈਂ ਕਰਦਾ। ਅਜਾਲੀ ਆਖਿਆ ਫੇਰ ਰੰਜੇਸੜੇ ਨੂੰ, ਨਗਰ ਖੇੜਿਆਂ ਦੇ ਜੋਗੀਆਂ ਵੜਨ ਲੱਗੋ, ਜਾਗੇ ਬਾਗ ਤੇਰੇ ਮੀਆਂ ਰਾਂਝਿਆ ਹੋਏ, ਤਖ਼ਤ ਅਕਬਰੀ ਦੇ ਉੱਤੇ ਚੜ੍ਹਨ ਲੱਗੋ, ਆ ਕੇ ਤਖ਼ਤ ਹਜ਼ਾਰੇ ਸੀ ਸੋਹਣਿਆ ਹੋਏ, ਸੈਰ ਜੰਗ ਸਿਆਲ ਦੀ ਕਰਨ ਲੱਗੋ, ਬੱਦਲ ਕਹਿਲ ਕਲੂਰ ਦੇ ਵਾਂਗ ਚੜਿਓ, ਜੂ ਖੇੜਿਆਂ ਦੀ ਗੜਾ ਵਰਨ ਲੱਗੋ, ਸੂਰਤ ਰੱਬ ਦੀ ਨੂਰ ਜਮਾਲ ਤੇਰਾ, ਕਾਲਾ ਮੂੰਹ ਸ਼ੈਤਾਨ ਦਾ ਕਰਨ ਲੱਗੋ, ਆਖੇ ਲੱਗ ਬਲੀਸ ਦੇ ਵਾਂਗ ਆਦਮ ਜਾਨ, ਬੋਝ ਤਕਸੀਰ ਨੂੰ ਫੜਨ ਲੱਗੋ, ਇਬਰਾਹੀਮ ਦੀਆਂ ਸੁਨਤਾਂ ਜਾਣ ਕੇ ਤੇ ਕੇ ਉਹ ਚਿਖਨ ਮਰੂਦ ਦੀ ਚੜ੍ਹਨ ਲੱਗੋ, ਮੂਸਾ ਵਾਂਗ ਮਿਸਾਲ ਏ ਸ਼ਕਲ ਤੇਰੀ, ਆਪੇ ਕੰਮ ਫਿਰਾਉਣ ਦਾ ਕਰਨ ਲੱਗੋ, ਯੂਨਸ ਵਾਂਗ ਹੋਇਆ ਤੇਰਾ ਰੱਬ ਆਫਸ, ਡਿੱਡ ਡੰਬਰੇ ਦੇ ਵਿੱਚ ਤੜਨ ਲੱਗੋ, ਜੱਟੀ ਹੀਰ ਦਾ ਯਾਰ ਫਕੀਰ ਬਣ ਕੇ ਸੱਤਾਂ ਪੀੜੀਆਂ ਨੂੰ ਵਲੀ ਕਰਨ ਲੱਗੋ, ਲੂੰਬੜ ਤਖ਼ਤ ਹਜ਼ਾਰੇ ਦੀਆਂ ਝਾੜੀਆਂ ਦਾ ਤੇ ਖਤਨ ਵਾਲਾ ਬਣਨ ਹਿਰਨ ਲੱਗੋ, ਸੰਡਾਸ ਬਿਰਾਗ ਦੀ ਫੌਜ ਲੈ ਕੇ ਨਾਲ ਖੇੜਿਆਂ ਦੇ ਜੋਗੀਆਂ ਲੜਨ ਲੱਗੋ, ਇੱਥੇ ਇੱਕ ਖਲੜਾ ਤੂੰ ਮਾਰਿਆ ਜਾਵੇਂਗਾ, ਕਿਤੇ ਵੈਰੀਆਂ ਦੇ ਅੱਗੇ ਤੂੰ ਅੜਨ ਲੱਗੋ, ਅੱਗੇ ਪਾੜ ਸਿਆਲਾਂ ਦੇ ਪਾੜਿਓ, ਨਹੀਂ ਤੂੰ ਖੇੜਿਆਂ ਦੇ ਵੀ ਕਾਰਾ ਕਰਨ ਲੱਗੋ, ਰਸਾ ਚੂਪ ਕੇ ਮਿਠੜੀ ਜਾਣ ਸੁਣਦਾ, ਗੁੱਡ ਲਹੂ ਦਾ ਦੋਸਤਾ ਭਰਨ ਲੱਗੋ, ਹੱਥੀ ਇਸ ਇਸ਼ਕ ਉਸਤਾਦ ਦੇ ਦਰਸ ਵਿੱਚੋਂ ਹਰ ਵਸ ਬਸੂਕ ਦਾ ਪੜ੍ਹਨ ਲੱਗੋ, ਖਲ ਫੂਕ ਰੰਜੇਟਿਆ ਇਸ਼ਕ ਵਾਲੀ ਸੋਹਣਾ ਤਾਹ ਕਲਬੂਤ ਦਾ ਖੜਨ ਲੱਗੋ, ਰੱਬ ਤੋੜ ਅਖੀਰ ਦੀ ਤੀਕ ਦੇਵੇ ਜਿਹੜੀ ਗੱਲ ਪਿੱਛੇ, ਵੇਲੀਆਂ ਮਰਨ ਲੱਗੋ, ਮੂਲੀ ਇਸ਼ਕ ਫਿਰਾਕ ਵਜੂਦ ਚਿਣਾ ਕਾ ਤੋਖਲੀ ਇਸ਼ਕ ਦੀ ਛੱਡਣ ਲੱਗੋ, ਅਸਲ ਵਤਨ ਕਦੀਮ ਨੂੰ ਛੱਡ ਤੁਰਿਓ, ਪੈਰ ਓਪਰੇ ਦੇਸ਼ ਵਿੱਚ ਤਰਨ ਲੱਗੋ, ਜਾ ਰੱਬ ਅੱਲਾ ਫਤਿਹ ਦੇਵੇ ਤੈਨੂੰ, ਪਿੰਡ ਵੈਰੀਆਂ ਦੇ ਜੱਟਾ ਵੜਨ ਲੱਗੋ। ਜੋ ਕੋਈ ਜੰਮਿਆ ਤੇ ਮਰੇਗਾ ਸਭੋ ਕੋਈ, ਗੜਿਆ ਬਜਸੀ ਵਾਹ ਸਭ ਵਹਿਣਗੇ ਵੇ, ਜਦੋਂ ਰੱਬਾ ਮਾਲ ਦੀ ਖਬਰ ਪੁੱਛੀ, ਹੱਥ ਪੈਰ ਗਵਾਈਆਂ ਦੇਣਗੇ ਵੇ, ਮਰਦ ਪੀਰ ਵਲੀ ਗੌਸ ਕੁਤਬ ਜਸਨ ਸਭ ਪਸਾਰਡੇ ਡਹਿਣਗੇ ਵੇ, ਜਦੋਂ ਬੰਦੇ ਦੀ ਆਨ ਮਿਆਦ ਪੁੱਜੀ, ਇਜ਼ਰਾਈਲ ਉਰੀ ਬੂਹੇ ਬਹਿਣਗੇ ਵੇ, ਉਹ ਬੰਨੇ ਠੂਠੇ ਤੂੰ ਏਡਾ ਵਿਧਾਨ ਕਰਨਾ, ਬੁਰੇ ਲੋਕ ਸਭ ਤੋਂ ਤੈਨੂੰ ਕਹਿਣਗੇ ਵੇ, ਜਿਹਾ ਬੁਰਾ ਤੂੰ ਬੋਲਿਆ ਜੋਗੀਆ ਵੇ, ਹੱਡ ਮਾਸ ਸਜ਼ਾਈਆਂ ਲੈਣਗੇ ਵੇ,
ਇਹ ਉਹ ਠੈਵਾਨ ਗਾਈਆਂ ਕਿਸ ਕੋਲੋਂ ਭਰ ਲੈਣਗੇ ਵੇ, ਕੁੱਲ ਚੀਜ਼ ਉਹ ਫਨਾ ਜੈਸੀ ਸਾਬਤ ਵੱਲੀ ਅੱਲਾ ਦੇ ਰਹਿਣਗੇ ਵੇ, ਤੇਰਾ ਜਾਣ ਕੇ ਨਹੀਂ ਵਿਗਾੜ ਕੀਤਾ ਸਾਨੂੰ ਚੱਟੀਆਂ ਡਾਨਣਾ ਪੈਣਗੇ ਵੇ, ਝੂਠਾ ਨਾਲ ਤਕਦੀਰ ਦੇ ਵੱਜ ਗਿਆ ਵਾਰਿਸ ਸ਼ਾਹ ਉਰੇ ਸੱਚ ਕਹਿਣਗੇ। ਤਕਦੀਰ ਪਹਾੜ ਨੂੰ ਪੱਟ ਦੇਵੇ, ਆਦਮ ਹਵਾ ਨੂੰ ਕੱਢ ਬਹਿਸ਼ਤ ਵਿੱਚੋਂ, ਤਕਦੀਰ ਜ਼ਮੀਨ ਤੇ ਸੱਟ ਦੇਵੇ, ਸੁਲੇਮਾਨ ਚੁਲਕੇ ਬੱਠ ਮਾਛੀਆਂ ਦਾ ਤਖ਼ਤ ਉਚਾ, ਤਕਦੀਰ ਪਲਟ ਦੇ। ਵਾਹ ਜੀ ਵਾਹ। ਮੂਸਾ ਲੰਘਿਆ ਪਾਰ ਫਿਰਾਉਣ ਉੱਤੇ, ਤਕਦੀਰ ਦਰਿਆਓ ਲੱਟ ਦੀ ਵੇ, ਯੂਸਫ ਜੈ ਹੁਸੈਨ ਸ਼ਹਿਜ਼ਾਦਿਆਂ ਨੂੰ ਤਕਦੀਰ ਖੂਹੇ ਵਿੱਚ ਸੱਟ ਦੀ ਵੇ, ਦਾੜੀ ਮੁੰਨ ਤਕਦੀਰ ਨੇ ਕੰਨ ਪਾੜੇ, ਅੜੀ ਗੱਤੇ ਵਾਲੀ ਅਜੇ ਜੱਟ ਦੀ ਵੇ, ਰੱਸੀ ਵਾਂਗ ਨਸੀਬ ਸੜ ਗਏ ਤੇਰੇ, ਸੂਰਤ ਰਹੀ ਐਵੇਂ ਤੇਰੇ ਵੱਟ ਦੀ ਵੇ, ਜੋਗੀ ਸੋ ਜੋ ਖਾਕ ਦਰ ਖਾਕ ਹੋਵੇ, ਅਜੇ ਰੀਝ ਤੈਨੂੰ ਫਿਰੇ ਖੱਟ ਦੀ ਵੇ, ਗੱਦਾ ਜਾਪਣਾ ਐ ਨਹੀਂ ਆਦਮੀ ਤੂੰ, ਕਸਰ ਤੇਰੇ ਉੱਤੇ ਛੱਟ ਦੀ ਵੇ, ਅੱਛੇ ਤੇਜ਼ ਤਲਵਾਰ ਦੇ ਜ਼ਖਮ ਹੋਣ ਤੇ ਮਲਮ ਨਹੀਂ ਜ਼ਬਾਨ ਦੇ ਫੱਟ ਦੀ ਵੇ, ਮੇਰੇ ਗਾਨ ਫਾਹੀ ਵੇ ਚਾਨ ਫਾਤੇ ਨੀ ਖਬਰ ਤਕਦੀਰ ਦੀ ਜੱਟ ਦਾ ਵੇ, ਤਕਦੀਰ ਜਿਸ ਦੇ ਸਿਰ ਤੇ ਤਾਜ ਰੱਖੇ ਪੈਰ ਉਸਦੇ ਪਿਰਮ ਸੀ ਚੱਟ ਦੀ ਵੇ, ਦਿੱਤੀ ਜ਼ਹਿਰ ਤਕਦੀਰ ਨੇ ਹਸਨ ਤਾਈ, ਸ਼ੀਸ਼ਾ ਹੁਸੈਨ ਦਾ ਕੱਟ ਦੀ ਵੇ, ਵਾਰਿਸ ਨਬੀ ਦਾ ਦੰਦ ਸ਼ਹੀਦ ਹੋਇਆ ਤੇ ਤਕਦੀਰ ਨਾ ਕਿਸੇ ਤੋਂ ਹੱਟ ਦੀ। ਬੇਸ਼ੱਕ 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 ਬੋਲੀ ਹੀਰ ਨਾ ਛੇੜੀਏ ਮੂਲ ਉਹਨਾਂ ਜਿਹੜੇ ਰੱਬ ਦੇ ਹੋਣ ਫਕੀਰ ਕੁੜੀਓ, ਜਿਹੜੇ ਛੱਡ ਜਾਣ ਅਟੱਕ ਹੋ ਗਏ ਉਹਨਾਂ ਦਾ ਜੱਗ ਦੇ ਨਾਲ ਕੀ ਸ਼ੀਰ ਕੁੜੀਓ, ਬਾਰਾ ਕੱਲਾ ਜੀ ਬਈਆ ਦੇ ਹਿਲ ਮੁਲਕੋ, ਵਾਹ ਵਾਲਾ ਕੁੱਲੇ ਸ਼ਾਹ ਇਨ ਕਦੀਰ ਕੁੜੀਓ, ਇਸਮਾਇਲ ਵਾਂਗੂ ਜਿੱਬਾ ਹੋਏ ਆਇਆ ਦੱਸੋ ਪੜੀ ਸੀ ਕਿਸ ਤਕਬੀਰ ਕੁੜੀਓ, ਸ਼ੇਖ ਮਨਸੂਰ ਚੜ ਗਿਆ ਸੂਲੀ ਕਿਸੇ ਵੰਡ ਨੀ ਲਈ ਸੀ ਪੀੜ ਕੁੜੀਓ, ਹਜ਼ਰ ਜ਼ਿਕਰੀਆ ਨੇ ਕੀਤੇ ਬਹੁਤ ਤਰਲੇ, ਆਰਾ ਰੱਖ ਕੇ ਸੱਟਿਆ ਚੀਰ ਕੁੜੀਓ, ਮੇਣੇ ਦਿਓ ਨਾ ਇਸ ਨੀ ਮਾਂਡੜੀ ਨੂੰ, ਮੱਥੇ ਲਿਖੀ ਸੀ ਬੁਰੀ ਤਕਦੀਰ ਕੁੜੀਓ, ਗਿਆ ਸ਼ਰ੍ਹਾਂ ਦਾ ਉਲਟ ਫਕੀਰ ਕਰਦੇ ਛੱਡ ਇਲਮ ਤਫਸੀਰ ਕੁਰਾਨ ਕੁੜੀਓ। ਕਿਆ ਬਾਤ ਹੈ, ਐਵੇਂ ਜੰਗਲਾਂ ਦੇ ਵਿੱਚ ਫਿਰੇ ਖੁਆਰ ਹੁੰਦਾ ਪੈਰੋਂ ਹਿਰਸ ਦੇ ਤੋੜ ਜੰਦੀਰ ਕੁੜੀਓ, ਕਿਸੇ ਹੋਰ ਨਾ ਉਸ ਦੀ ਬਾਤ ਪੁੱਛੀ, ਬਾਜੂ ਪੀਰ ਹਜ਼ਰਤ ਦਸਤਾਗੀਰ ਕੁੜੀਓ, ਵਾਰਸ ਉਸਰਤੀ ਯੁਸਰ ਹੋ ਜਾਂਦਾ ਜਦੋਂ ਲਾਮਦਾ ਰੱਬ ਸਬਾਬ ਕੁੜੀਓ। ਅੱਛਾ ਉਹ ਵੇਖੋ ਨਾ ਵਕਤ ਦੀ ਗੱਲ ਹੁੰਦੀ ਹੈ। ਕਿਆ ਬਾਤ ਹੈ, ਛਾ ਗਏ ਤੁਸੀਂ, ਮਾਹੌਲ ਬਣਾ ਦਿੱਤਾ ਤੁਸੀਂ, ਇੰਝ ਲੱਗਿਆ ਜੀ ਵਾਰਿਸ ਸ਼ਾਹ ਸਾਡੇ ਸਾਹਮਣੇ ਆ ਕੇ, ਮੈਂ ਕਹਿੰਦਾ ਤੁਸੀਂ ਮੇਰੇ ਕੋਲ ਨੀ ਆਏ ਨਾ, ਜੇ ਮੈਨੂੰ ਟਾਈਮ ਦੇ ਦਿੰਦੇ ਨਾ ਤੇ ਮੈਂ ਤੁਹਾਨੂੰ ਕਿਤਾਬ ਦੇ ਫੜਕੇ ਲਾ ਦਿੰਦਾ। ਕਿਆ ਬਾਤ ਹੈ, ਸਮਝਾਈ ਨਾ, ਕਿਆ ਬਾਤ ਹੈ, ਕਿਆ ਬਾਤ ਹੈ, ਛਾ ਗਏ ਐਵੇਂ ਜੋਗੀਆ ਵੇ, ਤੂੰ ਜੂਠਾ ਵੇਸ ਲਾਇਆ ਤੇਰੇ ਜੇ ਨਾ ਜੋਗੀ ਮੂੰਹ ਖਲੜੇ ਵੇ, ਉਹ ਸਰਨੀ ਬਕਵਾਸ ਕਰਦੇ ਜਿੰਨਾ ਪੀਤੇ ਪ੍ਰੇਮਾਂ ਦੇ ਪਹਿਲੜੇ ਵੇ, ਹੋਰ ਨਾ ਗਏ ਆਖਰ ਨਿਉ ਜਾਂਦੇ ਰਾਣੀ ਖਾਣ ਦੇ ਐਨ ਜੋ ਸਾਲੜੇ ਵੇ, ਉਹ ਮਰਦ ਪੱਕੀ ਪਕਾਈ ਧਿਆਨ ਬੰਦਾ ਤੇ ਰੰਨਾਂ ਨੇ ਜਾਫੜੇ ਜਲੜੇ ਵੇ, ਉਹ ਤੇਰੀਆਂ ਅੱਖੀਆਂ ਤੂੰ ਤਾਂ ਨਜ਼ਰ ਆਉਣਾ ਤੇਰੀ ਰੰਨ ਖਿਚਕਾਉਣ ਦੇ ਚਲੜੇ ਵੇ, ਵਾਰਿਸ ਸ਼ਾਹ ਜੇ ਰੰਨਾਂ ਨੂੰ ਬੁਰਾਕ ਸੇਵੇ ਪੈ ਜਾਣ ਜ਼ਬਾਨ ਤੇ ਛਾਲੜੇ ਵੇ। ਵਾਹ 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 ਵਾਹ। ਉਸ ਨਾਲ ਜ਼ਰਾ ਹੀਰ ਆਖ ਦੀ ਜੋਗੀਆ ਝੂਠ ਬੋਲੇ, ਹਾਂ ਉਹ ਲੰਮਾ ਜਿਹਾ ਸਬਰ, ਮੈਂ ਫਿਰ ਉਹ ਥੋੜ੍ਹਾ ਥੋੜ੍ਹਾ ਨਾ ਉਹ ਫਿਰ ਦਿਮਾਗ ਉਹਨਾਂ ਕੋ ਹੁੰਦਾ ਹੈ ਅਤੇ ਉਹ ਪਤਾ ਨਹੀਂ ਲੱਗਦਾ, ਫਿਰ ਹਰਫਾਂ ਦਾ ਪਤਾ ਨਹੀਂ ਲੱਗਦਾ, ਪੱਕਾ ਪੱਕਾ ਪਤਾ ਹੋਵੇ ਨਾ ਤਾਂ ਉਹ ਫਿਰ ਪੱਕਾ ਪੱਕਾ ਬੰਦਾ ਕਰ ਲੈਂਦਾ। ਜੀ ਜੀ ਹਾਂ, ਬੂਹੇ ਆਏ ਫਕੀਰ ਦੇ ਵੈਰ ਪਈਏ, ਉੱਦੜ ਜਾਪ ਸੇ ਤੇ ਨਹੀਂ ਉਹ ਵਸਣਾ ਹੈ, ਅਠੂਠਾ ਬਨ ਫਕੀਰ ਨੂੰ ਮਾਰੇ ਹੋਈ ਅੱਗੇ ਰੱਬ ਦੇ ਆ ਕੀ ਦੱਸਣਾ ਹੈ, ਤੇਰੇ ਕੁਆਰ ਨੂੰ ਖਾਰ ਸੰਸਾਰ ਕਰਸੀ ਜੋਗੀ ਦਾ ਕੁਝ ਨਾ ਕੱਸਣਾ ਹੈ, ਚੂੜਾ ਖਤਰੀ ਦੇ ਨਾਲ ਗੋਲ ਲੱਗਾ ਵਾਰੇ ਸ਼ਾਹ ਫਿਰ ਮੁਲਕ ਨੇ ਹੱਸਣਾ ਹੈ। ਵਾਹ ਜੀ ਵਾਹ, ਕਿਆ ਬਾਤ ਹੈ, ਸਰਦਾਰਾਂ ਦੀ ਧੀ ਹੋ ਕੇ ਤੇ ਫਿਰ ਤੂੰ ਐਵੇਂ ਗਰੀਬਾਂ ਨਾਲ ਕਰਦੀਆਂ ਮੁੜ ਗੱਲ ਨਹੀਂ ਨਾ ਬਣਦੀ। ਬਿਲਕੁਲ ਠੀਕ ਹੈ, ਬਿਲਕੁਲ ਠੀਕ, ਤੁਸੀਂ ਮੈਨੂੰ ਦਿਓ ਟਾਈਮ। ਜੀ ਜ਼ਰੂਰ ਜੀ, ਇਨਸ਼ਾਅੱਲਾ ਫਿਰ ਅਸੀਂ ਆਵਾਂਗੇ ਤੁਹਾਡੇ ਕੋਲ ਔਰ ਇਸੇ ਤਰ੍ਹਾਂ ਮਹਿਫਲ ਆਪਾਂ ਕਰਾਂਗੇ, ਠੀਕ ਹੈ, ਮੈਨੂੰ ਦੱਸ ਦੇਣਾ ਤੁਸੀਂ। ਜੀ ਜ਼ਰੂਰ, ਮੈਂ ਟੈਲੀਫੋਨ 'ਤੇ ਦੱਸ, ਮੈਂ ਕਿਤਾਬ ਆਪਣੀ ਵੱਡੀ ਮੰਗਾ ਛੱਡ ਸਕਦਾ। ਜੀ ਜੀ, ਅਤੇ ਮੈਂ ਤੁਹਾਨੂੰ ਨਾ ਜਿੰਨਾ ਕੁ ਫੜਕੇ ਲਾਉਣੇ ਨੂੰ ਉਨੇ ਆਪਾਂ ਲਾ ਦੇਵਾਂਗੇ। ਬਿਲਕੁਲ ਠੀਕ, ਬਿਲਕੁਲ ਠੀਕ ਹੈ ਜੀ, ਬੜੀ ਮਿਹਰਬਾਨੀ ਬਾਬਾ ਜੀ, ਬਹੁਤ ਸ਼ੁਕਰੀਆ ਜਿਉਂਦੇ ਵਾਸਤੇ। ਇੱਕ ਹੁਣ ਹੋਰ ਗਿਆ ਬੱਜ ਤਕਦੀਰ ਨਹੀਂ, ਇੱਕ ਹੁਣ ਥੋੜ੍ਹਾ ਜਿਹਾ ਨਾ ਰਾਂਝੇ ਆਖਿਆ ਯਾਰ ਦੇ ਮਿਲਣ ਵਾਲਾ ਸਾਨੂੰ ਦੱਸ, ਸੁਖਾਲੜਾ ਰਾਹ ਨਾਥਾ ਪੱਲਿਓ ਤੇਰਿਓ ਕੁਝ ਨਹੀਂ ਖਰਚ ਹੁੰਦਾ, ਜੋੜਾ ਮੁੰਦਰਾਂ ਤੇ ਚੁਟਕਾ ਸੁਹਾ ਨਾਥ, ਆਨਾ ਆਨਾ ਅੰਤਾ ਕਦੋਂ ਮੈਂ ਆਖਿਆ ਸੀ, ਕਦੋਂ ਆਖਿਆ ਸੀ ਕਾਲੂ ਬਲਾ ਨਾਥਾ, ਕਿਹਾ ਹੋਰਨਾਂ ਦਾ ਆਇਆ ਪੇਸ਼ ਮੇਰੇ ਕੀ ਚਮੜੀ ਆਣ ਬਲਾ ਨਾਥਾ, ਪਹਿਲੇ ਅਰਸ਼ ਅਜ਼ੀਮ ਤੂੰ ਮਿਲੇ ਧੱਕੇ, ਕਿਆ ਸੱਟਿਆ ਹੀ ਬਵੈ ਤੇ ਚਾਹ ਨਾਥਾ, ਪੱਲੇ ਪਾ ਪਨਸੇਰੀਆਂ ਸਵੇਰ ਆਟਾ ਦਿੱਤਾ ਦੇਸ਼ ਦੀ ਦੂਰ ਕੱਢਾ ਨਾਥਾ। ਵਾਹ ਵਾਹ ਵਾਹ,
ਡਿੱਗਾ ਆਨ ਹੁਣ ਤੇਰਿਆਂ ਵਿੱਚ ਕਦਮਾਂ ਖੈਰ ਮਿਹਰ ਦਾ ਜੋਲੜੀ ਪਾ ਨਾਥਾ ਕੂੰਜਾ ਵਾਂਗ ਮਮੋਲਿਆਂ ਦੇ ਛੱਡੇ ਤਨੇ ਵੇਖਣਾ ਮੁਲਕ ਨੂੰ ਮਾਰ ਨਾਥਾ ਜੀ ਵਾਹ ਅਨ ਹੱਦ ਦਾ ਆਣ ਕੇ ਸਾਜ ਵੱਜੇ ਹੋ ਜਾਏਗਾ ਜਿਸਮ ਫਨਾ ਨਾਤਾ ਫਨਾ ਫੀ ਅੱਲਾ ਦੀ ਮਿਹਨਤ ਨੂੰ ਲੰਘ ਅੱਗੇ ਕਰਾ ਮੁਲਕ ਦਾ ਸੈਰ ਬਕਾ ਨਾਤਾ ਵਾਰੇ ਸ਼ਾਹ ਮੁਸੀਬਤਾਂ ਤੂੰ ਰਮਨ ਰੱਬ ਕਰੇ ਜੇ ਫਜ਼ਲ ਖੁਦਾ ਨਾਤਾ ਵਾਹ ਜੀ ਵਾਹ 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 ਜਿਉਂਦੇ ਵਸੇ ਰਹੋ ਬਾਬਾ ਜੀ ਸਲਾਮਤ ਰਹੋ ਹੁਣ ਤੁਸੀਂ ਨਾ ਕੁਛ ਸਾਡੇ ਕੋਲ ਖਾਧਾ ਨਾ ਲੰਮੀ ਹਯਾਤੀ ਹੋਵੇ ਤੁਹਾਡੀ ਬੜੀ ਮਿਹਰਬਾਨੀ।